धन्यवाद जी। आई थिंक चीमा साहब ने बड़े विस्तार पूर्वक सारे हालातों बारे थोनू जाणू कराया और मैं समझदा तुसी रोज ही पढ़ रहे हो। अज भी अबोर च एक छोटे 12 साल दे न्याणे नू लैके जिहड़ा उहदे नू किडनैप करके उस च भी की सी एक्सटॉर्शन। और अज भी मैं दस रहा कि पंजाब दे जो हालात ने, चाहे वह दलित परिवारों नाल बेइंसाफी, चाहे वह जगमेल का केस ही या उस तो पहला होर बड़े केस होए है, और चाहे वह पोलिटिकल मर्डरस ने, चाहे वह एक्सटोशन ने, इस सारिया च एक चीज़ बड़ी क्लीयर आ रही है कि जेडे गैंगस्टर्स जेलों च बैठे है उन्होंने पुष्पनाई, उन्होंने योगदान, उन्होंने सरपरस्ती बहुत वड्डे पद्धर ते सामने आ रही है। और अज भी मैं जेड़ा केस थोड़े कोल असी उस दिन भी लैके आए सी, देखो हैरानगी दी गल है, 7 दिन बीत गए जी, 7 दिन कोल ब्लडेड मर्डर होया और 7 दिन च पुलिस ने एक अरेस्ट नहीं कीती, एक बंदा अरेस्टेड नहीं। और मैं पहले दिन कहता सी थोनू कि पुलिस ने करना कुछ नहीं, क्योंकि 9 दी वर्दी तो जरूर SSP साहब पाउंदे आ, मगर वर्दी की जिन्निया पावर ने वह सुखी रंधावा वरत दे, क्योंकि थानेदार तो लैके DSP वह सारी फोर्स थले इन्हां दे इशारे ते चलती है। और तुसी वेखो परचा दर्ज होया है, जेड़ा बच्चा हले आपदे बुजुर्ग की डैथ बारे हले गम च है, वह कुछ लिखाना चाह रहा, थानेदार उन्हूं कह रहा तू फिक्र ना कर, परचा मैं वधिया दर्ज करूँ। यह मैं पहली बारी सुनिया। और अज तक उहदी कोर्स करैक्शन कुछ नहीं हुई कि सुखबीर जी नूं, सुखबीर सिंह बादल साहब नूं, प्रधान श्रोमणी अकाली दल नूं अखीर च नैशनल ह्यूमन राइट्स कमीशन नूं चिट्ठी लिखनी पई कि FIR दर्ज करवाउणी इक फंडामेंटल राइट है, उस हिसाब नाल जो परिवार चाह रहा वह सुनी नहीं जा रही। उन्होंने DGP साहब नूं चिट्ठी लिखी है और DGP साहब नाल उन्होंने टाइम देना, हले टाइम दिता नहीं क्योंकि वह बाहर सी, आई होप वो टाइम बड़ी छेती दे देंगे। मगर जिहड़ी गल ते हुण मैं वापस आ रहा, सुखी रंधावा जग्गू भगवानपुरिया गैंगस्टर और मिनिस्टर का जिहड़ा नैक्सिस है, सुखी जग्गू की जोड़ी बारे अज मैं तुहानूं स्पष्ट तौर पर कुछ होर खुलासे करन लग्या। ये बच्चे, ये जिहड़ा परिवार जिन्हां दलबीर सिंह दी गल हो रही है ढिलवां साहब की, ये बच्चे अनाथ हो गए है। इफ यू गो सी दैर सिचुएशन, उन्होंने घर जाके उन्होंने हालात वेखो, बेटी का नवा विआह होया, चूड़ा उन्हें पाया, कित्थे विआह दीआं खुशियां मनाउणियां सी, कित्थे वह आपदे बाप लई इंसाफ की धक्के खा रही है। और SSP साहब नूं मिलण गई, वह SSP साहब उन्हें मिले नहीं, अगे SP राय की ड्यूटी लाती, SP हैडक्वार्टर की ड्यूटी लाती, उस बच्ची नूं मिलना ही ठीक ना समझिया SSP साहब नूं, एडे मसरूफ सन, एडा इनह्यूमन एटीट्यूड विखाया कि उहदे तों ही स्पष्ट हो गया कि इन्हां ने इंसाफ की देना, ये किड्डे मजबूर ने ते किड्डे लाचार ने SSP साहब। अज वो अनाथ बच्चों नूं, जिहड़े अनाथ होया जिन्हां दा माँ कोई नहीं, बाप कोई नहीं, दादा कोई नहीं, अज उहनूं इंसाफ दिवाउण दी गल है। और तुसीं वेखो कि मैं चुने हुए नुमाइंदियां दी एक बड़ी वड्डी जिम्मेवारी हुंदी है, इस चुने हुए नुमाइंदे दी तुसी एटीट्यूड वेखो ह्यूमन लाइफ प्रति, कि यह जिहड़ी मर्डर होया इन्हां दे हल्के च होया, इन्हां दे पिंड चो 2 किलोमीटर की दूरी च होया, अज 7 दिन बीत गए, अफसोस करन तक नहीं गए। और अफसोस तां की करना सी, उस फैमिली नूं कंडेम करन ते लगे है कि यह जी अतवादी परिवार है, ये लफ्ज वरते उस परिवार वास्ते। मैनूं हैरानगी हुंदी है कि चुने हुए नुमाइंदियां दी हार जित आपदी थां, थोड़ी किसे नाल जिन्नी मर्जी नफरत होवे, फर्क होवे, मगर अखीर च जदों तुसी सहुं चुक लो अज पंजाब दे वजीर, थोड़ी जिम्मेवारी सारिया प्रति बराबर हो जाती है। मगर इस मिनिस्टर ने आपका एटीट्यूड ही स्पष्ट करता, और उही एटीट्यूड थले अफसरशाही वेखन मिल रहा है, भावें वह SSP साहब ने, DSP है, भावें थानेदार है। और ये सारे अफसर थले
एसएसपी दी अपने मिनिस्टर दी कठपुतलियां बन के रह गए। अज जिन्हां दी सरकार दी जिम्मेवारी सी कि ह्यूमन राइट दे प्रोटेक्टर बनना सी, अज ओ अग्रेसर बन गए, कोल्ड ब्लडेड मर्डर कमिट करके अज उन्हां नूं बचाया जा रहा जिन्हां ने कोल्ड ब्लडेड मर्डर कमिट किया, क्योंकि वह कांग्रेस पार्टी नाल संबंधित ने। और यह कोई नवी गल नहीं, अज तो पहला मैं याद करा दिया कि यह परिवार की एक पुरानी हिस्टरी रही है। मैं जो खबर कढ रहा आ थोड़े सामने लग रहा, पंजाब कांग्रेस के उस वेले के प्रधान संतोख सिंह रंधावा, इन्ह के बजुर्ग वो गोबिंद ठकराल साहब की खबर सी कि इनू अस्तीफा देना पिया सी उदों, क्योंकि उदों भी यही कुछ करते सन। इन्होंने गुरिंदर नौ नाटी करके बड़ा वड्डा टैररिस्ट सी उहनू पनाह दिंदे सन, ये पुलिस की रिकॉर्ड च आया, खबरों का हिस्सा बनिया। और अखीर च संतोख सिंह रंधावा अपनी वजीरी और पीपीसीसी के प्रधान का अहुदा छड्डना पिया। क्यों? एक ट्रेंड फॉलो करता है परिवार कि किवें जदों सरकार इन्हां कोल ताकत आउंदी है, ये आपकी ताकत की सरकार की ताकत की दुरवरतों करते हुए, चाहे वह टैररिस्ट है चाहे वह गैंगस्टर, ने आपकी सियासी बदलाखोरी लिए वरतते हैं उस ताकत नूं। और अज भी उही कुछ थोड़े सामने आ रहा। मैं जिहड़ी गल बार बार करदा है, भगवानपुर पिंड जिथों तक नामी गैंगस्टर जग्गू भगवानपुर है, वह इस हल्के सुखी रंधावे के हल्के संबंधित है, हल्के कल्ले संबंधित नहीं। सुखी रंधावे का उहदी माता जी 1700 आबादी का पिंड है जी भगवानपुर, उत्थे कोई होर इन्हां नूं काबिल नहीं लभिया कि इन्हां नूं सर्वसम्मति जे करवाउणी पई, तो जग्गू भगवानपुरीए की माता हरजीत कौर दी सर्वसम्मति कराई, मैंबर पंचायत बनाया, भावें सरपंच उत्थों बलविंदर कौर है एससी भाईचारे नाल संबंधित, मगर उहदी ताकत कोई नहीं। जो हरजीत कौर कहूगी जां जो वह जाके सुखी रंधावे तो ग्रांट लियाऊगी जां कहूगी, पिंड च उही काम होना। 1700 आबादी च इन्हां नूं होर कोई काबिल परिवार नहीं मिलिया, ना इत्थे इलैक्शन होण दित्ती, ये तो इन्हां दी प्रोक्सीमिटी है। और अज उही गैंग नूं इह जिहड़े बंदियां दा जिक्र आ रहा इस नौ च, यह भी आ रहा कि जो पिंड चो मेरे को हुण खबर आई है कि यह बलविंदर सिंह ते उहदे जिहड़े मुंडे ने ये जग्गू भगवानपुरीए दे साथी भी ने, और उहदे लई किथे ना किथे ये ड्रग्स के कैरियर का भी काम करते रहे, जो पिंड चो चर्चा चलती उन्हें बारे बड़े, मगर उन्हां ते कार्रवाई नहीं होंदी क्योंकि वह सुखी रंधावा जी के वड्डे सपोर्टर ने। हुण मैं अगली गल ते आ जा, थोड़ो अज का प्रूफ देन लग्या। उस दिन मैं प्रैस कॉन्फ्रेंस की जिस च थोड़े चो कई आए सन, उस प्रैस कॉन्फ्रेंस के बाद जिस दिन मेरी प्रैस कॉन्फ्रेंस हुई है, आ मैं थोनू एक वट्सएप दिखा लग्या जी, आ माड़ा जहा मैं दिखा रहा फिर मैं पढ़ देना, आ सामनी है जी, आप करी थले कर, आ हैगा जी मनू भगवानपुरीआ, जग्गू भगवानपुरीए का भरा है, ये आस्ट्रेलिया च रहिंदा है। और उत्ते जेड़े पोस्ट पा रहे वो कवल सिंह लिखिया लिखिया ना जी उत्ते, और थड़े पढ़ो की रखिया, जग्गू भरा अपना सान जट। जिस दिन मेरी इत्थे प्रैस कॉन्फ्रेंस होंदी है, उस दिन मनू भगवानपुरीआ जग्गू का भरा ये पोस्ट अपलोड करता है। हुण तुसी पुछोगे इहदा फिर की मतलब है, इहदा की मतलब होया, आ मैं थोनू दस दिया कि ये बंदे कौन ने। आ जिहड़े बंदे ने आ जिहड़ी पोस्ट जी ने पाई है, इन्हां दी फोटो, अगली फोटो आ दिखा दे यार, आ फोटो, आ जिहड़ी फोटो है, आ जिहड़े भाई साहब ने लालचे कवल सिंह ने, जिहड़े जग्गू भगवानपुरीआ ते मनू भगवानपुरीआ दी सज्जी बाह। और ये है कौन? ये पिंड है जी सुखा राजू, ये दो भरा ने कवल ते मनजोत। ये कवल जेड़ा हैगा आ कवल है जी, आ कवल है, ते ये भतीजे की दे इस बंदे दे, ये बंदे दा की नाम है उपिंदर सिंह बब्बू,
ਤੇ ਕੌਣ ਨੇ? ਇਹ ਸ਼੍ਰੀਮਾਨ ਜੀ ਨੂੰ ਸੁੱਖੀ ਰੰਧਾਵਾ ਜੀ ਨੇ ਬਲਾਕ ਸੰਮਤੀ ਦੀ ਪਹਿਲਾਂ ਟਿਕਟ ਦਿੱਤੀ ਕਾਂਗਰਸ ਪਾਰਟੀ ਵੱਲੋਂ। ਕਾਂਗਰਸ ਪਾਰਟੀ ਦੀ ਟਿਕਟ ਦੇ ਕੇ ਇਹ ਬਲਾਕ ਸੰਮਤੀ ਦੇ ਮੈਂਬਰ ਬਣੇ ਔਰ ਅੱਜ ਸੁੱਖੀ ਰੰਧਾਵਾ ਦੀ ਕਿਚਨ ਕੈਬਨਿਟ ਦੇ ਨਜ਼ਦੀਕੀ ਸਾਥੀ ਮੰਨੇ ਜਾਂਦੇ ਆ, ਮੇਨ ਬੰਦੇ ਮੰਨੇ ਜਾਂਦੇ ਆ ਜਿਨ੍ਹਾਂ ਦੇ ਸਾਰਾ ਸਿਆਸੀ ਤੌਰ 'ਤੇ ਕੰਮ ਚਲਾਉਣਾ ਹੁੰਦਾ ਔਰ ਇਹ ਬੰਦੇ ਕਰ ਕੀ ਰਹੇ ਆ। ਇੱਕ ਦਿਨ ਖਬਰ ਲੱਗੀ ਸੀ ਹਿੰਦੁਸਤਾਨ ਟਾਈਮਸ ਅਖਬਾਰ 'ਚ ਬੜੀ ਵੱਡੀ ਕਿ ਜਿਹਨੇ ਇਹ ਗੈਂਗਸਟਰ ਜੱਗੂ ਜੇਲ੍ਹ 'ਚ ਬੈਠਿਆ, ਮੈਂ ਆਹ ਖਬਰ ਕੱਢ ਰਿਹਾ, ਉੱਦਣ ਮੈਂ ਪੜ੍ਹੀ ਵੀ ਸੀ ਥੋੜ੍ਹੀ ਜੀ, ਉਹਦੇ 'ਚ ਮੈਂ ਥੱਲੜਾ ਪਾਠ ਪੜ੍ਹ ਰਿਹਾ ਕਿ ਪੰਜਾਬ ਪੁਲਿਸ ਨੇ ਕੀ ਸਿੱਟਾ ਕੱਢਿਆ। ਪੰਜਾਬ ਪੁਲਿਸ ਨੇ ਕੱਢਿਆ, ਇਟ ਹੈਜ਼ ਇਨਪੁੱਟਸ ਦੈਟ ਗੈਂਗਸਟਰ ਕੰਟੀਨਿਊਸ ਟੂ ਰਨ ਐਕਸਟੋਰਸ਼ਨ ਰੈਕਟਸ ਰੈਂਸਮ ਐਂਡ ਕਿਲਿੰਗਸ। ਹਿਜ ਨਿਊ ਬਿਜ਼ਨਸ ਇਜ਼ ਯੂਜ਼ਿੰਗ ਹਿਜ਼ ਨੇਮ ਟੂ ਸੈਂਡ ਕਬੱਡੀ ਪਲੇਅਰਸ ਟੂ ਫੋਰਨ ਕਲੱਬਸ। ਇਹ ਮੇਰੀ ਖਬਰ ਨਹੀਂ, ਇਹ ਭਗਵਾਨਪੁਰ ਯਾ ਪੋਜ਼ਸ ਲੇਟੈਸਟ ਚੈਲੰਜ ਫੋਰ ਸਟੇਟ ਪੁਲਿਸ ਜਿਹੜਾ ਖਬਰ ਲੱਗੀ ਸੀ ਉਹਦੇ 'ਚ ਕੀ ਕੱਢਿਆ ਪੰਜਾਬ ਪੁਲਿਸ ਨੇ ਲੇਟੈਸਟ ਕਿ ਜਿੰਨਾ ਪੈਸਾ ਐਕਸਟੋਰਸ਼ਨ ਤੋਂ ਕ੍ਰਾਈਮ ਤੋਂ ਡਰੱਗ ਰਿਲੇਟਡ ਇਹ ਜੱਗੂ ਭਗਵਾਨਪੁਰੀਏ ਦਾ ਜੇਲ੍ਹ 'ਚ ਰਹਿੰਦਿਆਂ ਕੰਮ ਫੈਲ ਰਿਹਾ। ਇਕੱਲਾ ਇੱਕੋ ਗੈਂਗਸਟਰ ਹੈ ਜਿਹਨੂੰ VVIP ਫੈਸਿਲਿਟੀ ਮਿਲ ਰਹੀ ਹੈ ਜੇਲ੍ਹਾਂ 'ਚ, ਜਿਹਨੂੰ ਇੰਟਰਨੈਟ ਤੋਂ ਲੈ ਕੇ ਫੋਨ ਤੋਂ ਲੈ ਕੇ ਲੇਟੈਸਟ ਗੈਜਟ ਹਰ ਤਰੀਕੇ ਦਾ ਮੁਹੱਈਆ ਕਰਾਇਆ ਜਾ ਰਿਹਾ ਹੈ। ਔਰ ਇਹੀ ਕਾਰਨ ਹੈ ਕਿ ਉਹਦਾ ਨੈੱਟਵਰਕ ਸਾਰੇ ਦੇਸ਼ 'ਚ ਨਹੀਂ ਸਾਰੇ ਵਰਲਡ 'ਚ ਫੈਲ ਰਿਹਾ। ਔਰ ਉਹ ਪੈਸਾ ਜਾ ਕਿੱਥੇ ਰਿਹਾ ਇਸ ਗੱਲ ਦੀ ਇਨਕੁਆਇਰੀ ਪੁਲਿਸ ਨਹੀਂ ਕਰਕੇ ਰਾਜੀ, ਮਗਰ ਥੋੜ੍ਹੀ ਜਿਹੀ ਚਰਚਾ ਚੱਲੀ ਹੈ ਕਿ ਪੈਸਾ ਜ਼ਮੀਨਾਂ ਖਰੀਦਣ 'ਚ ਅਤੇ ਜ਼ਿਆਦਾ ਪੈਸਾ ਮੰਨੂ ਭਗਵਾਨਪੁਰੀਆ ਜਿਹੜਾ ਜੱਗੂ ਭਗਵਾਨਪੁਰੀਏ ਦਾ ਛੋਟਾ ਭਰਾ ਹੈ ਉਹਦੇ ਕੋਲ ਜਾ ਰਿਹਾ। ਉਹ ਕੀ ਕੰਮ ਕਰਦਾ? ਜਿੰਨੇ ਵੀ ਨਾਮੀ ਪਲੇਅਰਸ ਨੇ ਉਹ ਜੇ ਇਸ ਭਗਵਾਨਪੁਰੀਆ ਕਲੱਬ, ਇੱਕ ਮੈਂ ਨਵਾਂ ਕਿਹਾ ਸੀਗਾ ਉਹਨੇ ਅੱਜ ਭੇਜੀ ਹੋਣੀ, ਇਹਦੇ 'ਚ ਨਹੀਂ ਹੈ, ਉਹਨੇ ਪ੍ਰਿੰਟ ਆਊਟ ਇੱਥੇ ਭੇਜਿਆ। ਆਹ ਵੇਖ ਲਓ ਕੀ ਹੈ ਜੀ, ਇਹਨਾਂ ਨੇ ਕਲੱਬ ਬਣਾਇਆ ਜੀ ਇੱਕ, ਆਹ ਭਗਵਾਨਪੁਰੀਆ ਵਾਰੀਅਰਸ, ਉੱਤੇ ਪੜ੍ਹੋ ਕੀ ਆ, ਮੰਨੂ ਭਗਵਾਨਪੁਰੀਆ ਇਸ ਵਿੱਚ ਜੱਗੀ ਭਲਵਾਨ ਐਂਡ 49 ਅਦਰਸ ਇਨ ਮੈਲਬਰਨ ਵਿਕਟੋਰੀਆ ਆਸਟ੍ਰੇਲੀਆ। ਹੁਣ ਅੱਗੇ ਪੜ੍ਹੋ ਕੀ ਹੈ, ਸਤਿ ਸ਼੍ਰੀ ਅਕਾਲ ਜੀ, ਸਾਰੇ ਵੀਰਾਂ ਨੂੰ ਲਓ ਦੁਬਈ ਕੱਪ ਲਈ ਟੀਮ ਰੈਡੀ, ਬੈਸਟ ਵਿਸ਼ਿਸ ਟੂ ਦਾ ਹੋਲ ਟੀਮ ਮੈਂਬਰਸ। ਥੱਲੇ ਆਸ਼ੀਰਵਾਦ ਦੇ ਰਿਹਾ ਜੱਗੂ ਭਗਵਾਨਪੁਰੀਆ, ਆਹ ਥੱਲੇ ਆ ਜਿੱਥੇ ਲਾਲ ਨਾਲ ਵਿਖਾ ਦੇ ਉੱਤੇ ਆਹ ਦੇਖੋ, ਇਹ ਸ਼ਰੇਆਮ ਬੰਦਾ ਜਿਹੜਾ ਜੇਲ੍ਹ 'ਚ ਬੈਠਿਆ ਉਹਦੀ ਸਰਪ੍ਰਸਤੀ ਹੇਠ, ਜੇਲ੍ਹ ਮਿਨਿਸਟਰ ਦੀ ਸਰਪ੍ਰਸਤੀ ਹੇਠ ਇੱਕ ਨੈਕਸਸ ਕਬੱਡੀ ਦਾ ਬੜਾ ਵੱਡਾ। ਔਰ ਤੁਹਾਨੂੰ ਇੱਕ ਪਹਿਲਾਂ ਮੈਂ ਕਬੱਡੀ ਪਲੇਅਰ ਦਾ ਨਾਂ ਨਹੀਂ ਲੈਣਾ ਕਿਉਂਕਿ ਇਸ 'ਚ ਵਿਚਾਰੇ ਦੀ ਜਾਨ ਵੀ ਜਾ ਸਕਦੀ ਆ, ਮਗਰ ਜਿਹੜਾ ਪਲੇਅਰ ਇਹ ਭਗਵਾਨਪੁਰੀਆ ਕਲੱਬ ਵੱਲੋਂ ਨਹੀਂ ਖੇਡਦਾ ਉਹਨੂੰ ਜਾਂ ਤਾਂ ਕਹਿੰਦਾ ਤੇਰੇ ਫਿਰ ਦਿਨ ਗਿਣਤੀ ਦੇ ਰਹਿ ਗਏ, ਤੈਨੂੰ ਮਾਰ ਦਿਆਂਗੇ। ਔਰ ਪੁਲਿਸ ਤੱਕ ਉਹਦੀ ਸੁਣਵਾਈ ਕੋਈ ਨਹੀਂ, ਦੇ ਹੈਵ ਨੋ ਆਪਸ਼ਨ ਬਟ ਟੂ ਗੋ ਐਂਡ ਪਲੇ ਫੋਰ ਦਿਸ ਕਲੱਬ। ਇਹ ਪੱਕਾ ਹੀ ਕੰਮ ਹੋ ਗਿਆ। ਇਹ ਕਹਿਣ ਦਾ ਭਾਵ ਕਿ ਇਹ ਪੈਸੇ ਜਾ ਕਿੱਥੇ ਰਹੇ ਆ। ਹੁਣ ਐਸੋਸੀਏਸ਼ਨ ਮੈਂ ਦੱਸਦਾ, ਪਹਿਲਾਂ ਤਾਂ ਇਹਦੀ ਦੱਸ ਦਿਆਂ ਜੀ, ਇਹ ਜਿਹੜਾ ਜਿਹਦੇ ਭਤੀਜੇ ਆ ਆਹ ਜਿਹੜਾ ਨਹੀਂ ਉਹਦੀ ਪਹਿਲਾਂ ਤਾਂ ਉਹਦੀ ਉਹ ਦਿਖਾ ਜਿਹੜੀ ਅਖਬਾਰ ਦਿੱਤੀ ਸੀ ਉਹਨੇ ਐਡ ਦਿੱਤੀ ਸੀ, ਆਹ ਜਿਹੜੇ ਆਹ ਜਦੋਂ ਆਹ ਰੰਧਾਵਾ ਜੀ ਆਹ ਕੱਢਦੇ ਯਾਰ ਆਹ ਉੱਥੇ ਤਾਂ ਉੱਤੋਂ ਵਿਖਾ ਨਾ ਉੱਤੋਂ ਹਾਂ ਆਹ ਦੇਖੋ, ਵਿਸਾਖੀ ਨੂੰ ਸਮਰਪਿਤ ਬਡਾਲਾ ਬਾਂਗਰ ਕੀ ਇਸ਼ਤਿਹਾਰ ਹੈ ਜੀ, ਆਤਮ ਵਿਸ਼ਵਾਸ ਇਮਾਨਦਾਰ ਬੇਦਾਗ ਸ਼ਖਸੀਅਤ ਅਤੇ ਲੋਕਾਂ ਦੇ ਦਿਲਾਂ ਨੂੰ ਜਿੱਤਣ ਦਾ ਦੂਸਰਾ ਨਾਂ ਸੁਖਜਿੰਦਰ ਸਿੰਘ ਰੰਧਾਵਾ। ਇਹ ਤਾਂ ਇਸ਼ਤਿਹਾਰ ਦਿੱਤਾ ਅਤੇ ਥੱਲੇ ਦੇ ਕੌਣ ਰਿਹਾ ਆਹ ਥੱਲੇ ਆਹ ਆਹ ਨਾਂ ਆਹ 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 ਉਹੀ ਬੱਬੂ ਉਪਿੰਦਰਜੀਤ ਸਿੰਘ ਬੱਬੂ ਸੁੱਖਾ ਰਾਜੂ। ਔਰ ਇਹ ਸੁੱਖਾ ਰਾਜੂ ਦੀ ਅੱਗੇ ਮੈਂ ਤੁਹਾਨੂੰ ਇੰਟਰੋਡਕਸ਼ਨ ਦਿੰਦਾ, ਇੱਕ ਇਹ ਪੋਸਟ ਚੜ੍ਹਾਉਂਦੇ ਇੱਥੇ ਆਹ ਨਹੀਂ ਇੱਕ ਇਹਦੀ ਆਹ ਆਹ ਵਾਲੀ ਉਹਦੀ ਆਹ ਖੋਲ ਇਹਦੇ ਭਤੀਜਿਆਂ ਨਾਲ ਆਹ ਜਿਹੜੇ ਉਹ ਮੈਂ ਜਿਹੜੀ ਤੁਹਾਨੂੰ ਪਹਿਲਾਂ ਪੋਸਟ ਵਿਖਾਈ ਸੀ ਕਮਲ ਹੋਰਾਂ ਦੀ,
ਕਵਲ ਦਿਖਾਇਆ ਸੀ ਨਾ ਉਹ ਇਹਦੇ ਭਤੀਜੇ ਨੇ ਦੋਵੇਂ ਮਨਜੋਤ ਤੇ ਕਵਲ ਸੁੱਖਾ ਰਾਜੂ ਜਿਹੜੇ ਉਹ ਕਬੱਡੀ ਕੱਪ 'ਚ ਨਾਲ ਖਲੋਤੇ ਆ ਜਿਨ੍ਹਾਂ ਨੇ ਜੱਗੂ ਭਰਾ ਸਾਣ ਜੱਟ ਜਿਸ ਦਿਨ ਪ੍ਰੈਸ ਕਾਨਫਰੰਸ ਹੋ ਰਹੀ ਆ ਜਿਸ ਦਿਨ ਮਰਡਰ ਦੀ ਗੱਲ ਹੋ ਰਹੀ ਹੈ ਉਹ ਉੱਥੋਂ ਜਿੰਦਾਬਾਦ ਦੇ ਨਾਰੇ ਲੱਗ ਰਹੇ ਆ ਔਰ ਆਹ ਵੇਖੋ ਕੀ ਲਿਖਿਆ ਅੱਗੇ ਲਿਖਿਆ ਬੱਬੂ ਸੁੱਖਾ ਰਾਜੂ ਇਹ ਆਪਦੀ ਪੋਸਟ ਚੜ੍ਹਾ ਰਿਹਾ ਬੱਬੂ ਸੁੱਖਾ ਰਾਜੂ ਇਸ ਵਿੱਚ ਮਨਜੋਤ ਸਿੰਘ ਐਂਡ ਕਵਲ ਸਿੰਘ ਨੈਫਿਊਜ ਲਾਈਕ ਯੂ ਬੋਥ ਆਰ ਮੋਰ ਪ੍ਰੈਸ਼ੀਅਸ ਦੈਨ ਗੋਲਡ ਬਿਕੋਜ਼ ਯੂ ਕੀਪ ਯੋਰ ਚਾਚਾ ਫਰੋਮ ਗੈਟਿੰਗ ਟੂ ਓਲਡ ਇਹ ਇਹਨੇ ਆਪਦੀ ਪੋਸਟ ਚੜ੍ਹਾਈ ਹੈ ਔਰ ਮੈਂ ਬਾਰ ਬਾਰ ਦੱਸਦਾ ਕਿ ਬੱਬੂ ਸੁੱਖਾ ਰਾਜੂ ਕਾਂਗਰਸ ਦਾ ਬਲਾਕ ਸੰਮਤੀ ਮੈਂਬਰ ਔਰ ਰੰਧਾਵਾ ਪਰਿਵਾਰ ਦਾ ਕਿਚਨ ਕੈਬਨਿਟ ਦਾ ਮੈਂਬਰ ਔਰ ਇਹਦੇ ਭਤੀਜੇ ਅਤੇ ਇਹ ਪਰਿਵਾਰ ਸੁੱਖਾ ਆਪਣਾ ਮੰਨੂ ਭਗਵਾਨਪੁਰੀਆ ਅਤੇ ਜੱਗੂ ਭਗਵਾਨਪੁਰੀਆ ਦੇ ਮੁੱਛ ਦੇ ਵਾਲ ਸਾਥੀ ਇਨ ਕ੍ਰਾਈਮ ਸਾਥੀ ਇਨ ਐਕਸਟੋਰਸ਼ਨ ਸਾਥੀ ਇਨ ਐਵਰੀਥਿੰਗ ਔਰ ਪੁਲਿਸ ਉਹਨਾਂ ਨੂੰ ਕਹਿ ਕੁਛ ਨਹੀਂ ਸਕਦੀ ਕਿਉਂਕਿ ਉਹ ਮੰਤਰੀ ਜੀ ਨਾਲ ਇੱਕ ਫੋਟੋ 'ਚ ਨਹੀਂ ਅਨੇਕਾਂ ਫੋਟੋ 'ਚ ਆ ਕਬੱਡੀ ਦੀ ਇੱਕ ਹੋਰ ਫੋਟੋ ਆ ਉਹ ਦਿਖਾ ਦੀ ਉੱਧਰ ਆਹ ਖੜ੍ਹੇ ਨਾਲ ਉਹ ਖੜਾ ਨਾਲ ਆਹ ਆ ਇੱਧਰਲੇ ਪਾਸੇ ਨਹੀਂ ਆਹ ਸੁਖਜਿੰਦਰ ਆਹ ਬੱਬੂ ਅਤੇ ਆਹ ਕਵਲ ਆਹ ਉੱਦਣ ਖੜਾ ਔਰ ਇਹ ਵੇਖੋ ਆਹੀ ਫੋਟੋ ਮੈਂ ਉੱਥੇ ਸੀ ਆਹ ਤੁਹਾਨੂੰ ਵਿਖਾ ਦਿਆਂ ਅੱਗੇ ਕੰਮ ਵੇਖੋ ਇਹਨਾਂ ਦਾ ਚਲੋ ਇਹ ਮੈਂ ਨਹੀਂ ਕਰਨਾ ਚਾਹੁੰਦਾ ਬਟ ਇਹ ਵੀ ਫੈਕਟ ਹੈ ਜਸਟ ਟੂ ਸ਼ੋ ਦ ਪ੍ਰੋਕਸੀਮਿਟੀ ਆਹ ਜਿਹੜੀ ਮਿਸਿਸ ਰੰਧਾਵਾ ਜੀ ਨਾਲ ਸਾਡੇ ਸਤਿਕਾਰਯੋਗ ਭੈਣ ਜੀ ਨਾਲ ਉਹਨਾਂ ਨੂੰ ਵਿਚਾਰਿਆਂ ਨੂੰ ਤਾਂ ਕੀ ਆ ਜੀ ਉਹ ਜਿੱਥੇ ਸੁੱਖੀ ਰੰਧਾਵਾ ਖਾਊਗਾ ਇਹਨਾਂ ਨੂੰ ਚੈੱਕ ਵੀ ਦਿੰਦੇ ਉਹ ਚੈੱਕ ਦਿੰਦਿਆਂ ਦੀ ਫੋਟੋ ਕਿ ਇਹ ਬੰਦੇ ਨੇ ਜਿਹੜੇ ਹਲਕੇ ਦੀ ਕਾਂਗਰਸ ਪਾਰਟੀ ਦੀ ਸਿਆਸਤ ਚਲਾ ਰਹੇ ਔਰ ਜਿਨ੍ਹਾਂ ਦੀ ਯਾਰੀ ਜਿਨ੍ਹਾਂ ਦਾ ਲਿੰਕ ਜਿਨ੍ਹਾਂ ਦੀ ਦੋਸਤੀ ਜੱਗੂ ਭਗਵਾਨਪੁਰੀਆ ਜੀ ਦੀ ਬਾਰੇ ਆਪ ਪੰਜਾਬ ਪੁਲਿਸ ਕਹਿ ਰਹੀ ਹੈ ਕਿ ਹਾਂ ਇਹਦਾ ਏਰੀਆ ਆਫ ਓਪਰੇਸ਼ਨ ਇਹਦਾ ਏਰੀਆ ਆਫ ਕ੍ਰਾਈਮ ਭਾਵੇਂ ਉਹ ਡਰੱਗਸ ਹੈ ਹੀਰੋਇਨ ਹੈ ਐਕਸਟੋਰਸ਼ਨ ਹੈ ਕਿਲਿੰਗਸ ਹੈ ਇਹ ਸਾਰਾ ਫੈਲ ਰਿਹਾ ਔਰ ਇਹਨਾਂ ਨੂੰ ਕੋਈ ਰੋਕਣ ਵਾਲਾ ਨਹੀਂ ਇਹ ਤਾਂ ਚਲੋ ਹੋਰ ਹੈ ਇਹ ਏਡਾ ਕਾਬਲ ਬੰਦਾ ਹੈ ਕਿ ਸੁੱਖੀ ਰੰਧਾਵਾ ਜੀ ਕੋਈ ਫੋਟੋ ਇਹਦੇ ਬਗੈਰ ਲਵਾ ਕੇ ਰਾਜੀ ਕੋਈ ਨਹੀਂ ਆਹ ਸਾਰੇ ਵਜੇ ਉਹ ਪਾੜਾ ਸਾਹਿਬ ਐਮ ਐਲ ਏ ਵੀ ਖਲੋਤੇ ਆ ਆਹ ਬੈਠਿਆ ਹਾ ਬਾਕੀ ਹੋਰ ਐਮ ਐਲ ਏ ਵੀ ਨੇ ਇਹ ਤੁਹਾਨੂੰ ਦੱਸ ਰਿਹਾ ਕਿ ਬੰਦਾ ਇਹ ਕਾਬਲ ਕਿੰਨਾ ਕਮਾਊ ਪੁੱਤ ਹੈ ਕਾਬਲ ਹੈ ਇਹਨਾਂ ਨੂੰ ਜੋ ਕਹਿੰਦੇ ਹੈ ਕਰਕੇ ਦਿੰਦਾ ਰਿਜ਼ਲਟ ਓਰੀਐਂਟਡ ਬੰਦਾ ਤਾਂ ਉਹਦੀ ਏਡੀ ਅਹਿਮੀਅਤ ਕਾਂਗਰਸ ਪਾਰਟੀ 'ਚ ਹੈ ਹੁਣ ਤੁਸੀਂ ਅਗਲਾ ਕੰਮ ਵੇਖੋ ਇਹ ਕਬੱਡੀ ਕੱਪ ਹੋਇਆ ਔਰ ਇਹ ਤੁਸੀਂ ਮੰਨੋ ਨਾ ਮੰਨੋ ਜਿਵੇਂ ਦਾਊਦ ਇਬਰਾਹਿਮ ਦਾ ਅੰਡਰਵਰਲਡ ਐਕਸਟੋਰਸ਼ਨ ਚੱਲਦਾ ਰੈਕਟ ਇਹਨਾਂ ਬੰਦਿਆਂ ਦਾ ਮਨਜੋਤ ਕਵਲ ਮੰਨੂ ਭਗਵਾਨਪੁਰੀਆ ਜੱਗੂ ਭਗਵਾਨਪੁਰੀਆ ਸੁੱਖੀ ਰੰਧਾਵੇ ਦੇ ਹੇਠ ਸਰਪ੍ਰਸਤੀ ਹੇਠ ਇਹਨਾਂ ਦਾ ਕਬੱਡੀ ਦਾ ਰੈਕਟ ਚੱਲਦਾ ਕੋਈ ਕਬੱਡੀ ਖਿਡਾਰੀ ਵੱਡੇ ਤੋਂ ਵੱਡਾ ਚੂੰ ਨਹੀਂ ਕਰ ਸਕਦਾ ਜੇ ਇਹ ਕਿਸੇ ਕੰਮ ਤੇ ਅੜ ਜਾਣ ਔਰ ਇਹ ਐਡ ਹੈ ਜੀ ਆਹ ਥੱਲੇ ਬੱਬੂ ਸੁੱਖਾ ਰਾਜੂ ਆਹ ਮੰਨੂ ਆਹ ਕਮਲ ਤੇ ਆਹ ਮੰਨੂ ਚਲਾ ਇਹਨੂੰ ਆਹ ਮੰਨੂ ਭਗਵਾਨਪੁਰੀਏ ਦੀ ਫੋਟੋ ਸ਼ਰੇਆਮ ਨਾਲ ਲਾਈ ਹੈ ਜੱਗੂ ਭਗਵਾਨਪੁਰੀਏ ਦੀ ਫੋਟੋ ਆ ਮੈਂ ਇੱਥੇ ਮਾਰਕ ਕੀਤੇ ਆ ਸਾਰੇ ਇਹ ਤਿੰਨੇ ਇਕੱਠੇ ਇਹ ਫੋਟੋ 'ਚ ਨੇ ਸੋ ਮੈਂ ਇੱਕ ਪੋਸਟ ਨਹੀਂ ਫਿਰ ਜਦੋਂ ਮੰਨੂ ਭਗਵਾਨਪੁਰੀਆ ਨਿਊਜ਼ੀਲੈਂਡ ਜਾਂਦਾ ਕਿਉਂਕਿ ਇਹ ਦੋਵੇਂ ਭਰਾ ਜਿਹੜੇ ਨੇ ਮਨਜੋਤ ਤੇ ਕਵਲ ਜਿਹੜੇ ਬਲਾਕ ਸੰਮਤੀ ਬੱਬੂ ਦੇ ਭਤੀਜੇ ਨੇ ਜਿਹੜੇ ਉਹਨੂੰ ਯੰਗ ਰੱਖਦੇ ਆ ਸੁੱਖੀ ਰੰਧਾਵੇ ਨੇ ਤੇ ਬੱਬੂ ਨੂੰ ਯੰਗ ਰੱਖਦੇ ਆ ਇਹਨਾਂ ਦੀ ਪੋਸਟ ਅਗਲੀ ਪੜ੍ਹ ਲਓ ਵੈਲਕ ਆਹ ਕਵਲ ਸਿੰਘ ਨੇ ਚੜ੍ਹਾਈ ਹੈ ਵੈਲਕਮ ਮੰਨੂ ਭਗਵਾਨਪੁਰੀਆ ਟੂ ਨਿਊਜ਼ੀਲੈਂਡ ਮੰਨੂ ਭਗਵਾਨਪੁਰੀਏ ਨੂੰ ਵੈਲਕਮ ਕਰਦੇ ਆ ਕਿ ਤੂੰ ਨਿਊਜ਼ੀਲੈਂਡ ਆਇਆ ਔਰ ਇਸੇ ਤਰ੍ਹਾਂ ਆ ਅਗਲੀ ਪੋਸਟ ਹੈ ਆ ਅਗਲੇ ਅਗਲਾ ਲਾਈ ਆ ਜਿਹੜੀ ਜਿਹੜੀ ਹੋ ਗਈ ਨਾ ਗੱਡੀ ਆ ਬਿਗ ਬ੍ਰਦਰ ਵਾਲੀ ਬਿਗ ਆਹ ਦੇਖੋ ਆ ਇਹਦੇ 'ਚ ਹੈ ਕਵਲ ਸਿੰਘ ਇਸ ਵਿੱਚ ਮੰਨੂ ਭਗਵਾਨਪੁਰੀਆ ਬਿਗ ਬ੍ਰਦਰ ਆ ਪੜੇ ਉਹ ਬਿਗ ਬ੍ਰਦਰ ਵੱਡਾ ਕਰਨ ਆ ਇੱਥੇ ਥੱਲੇ ਕਰ ਆ ਬਿਗ ਬ੍ਰਦਰ ਮਤਲਬ ਭਰਾਵਾਂ ਤੋਂ ਵੱਧ ਰਿਸ਼ਤੇ ਇਹਨਾਂ ਦੀ ਆਪਦੀਆਂ ਪੋਸਟਾਂ ਨੇ ਮੇਰੀਆਂ ਨਹੀਂ ਫਿਰ ਇਹ ਜਦੋਂ
ਇੱਕ ਕਵਲ ਤੇ ਮੰਨੂ ਭਗਵਾਨਪੁਰੀਆ ਜਦੋਂ ਇੱਕ ਪਹਿਲਾਂ ਤਾਂ ਸਿਡਨੀ 'ਚ ਵੈਲਕਮ ਕੀਤਾ ਹੁਣੇ ਆਸਟ੍ਰੇਲੀਆ ਜਾਂਦੇ ਆ ਅਗਲਾ ਆ ਵਿਖਾ ਆਸਟ੍ਰੇਲੀਆ ਵਾਲਾ ਨਿਊਜ਼ੀਲੈਂਡ ਕੀਤਾ ਪਹਿਲਾਂ ਨਿਊਜ਼ੀਲੈਂਡ ਕੀਤਾ ਸੀ ਹੁਣੇ ਆਸਟ੍ਰੇਲੀਆ ਜਾਂਦੇ ਆ ਆਸਟ੍ਰੇਲੀਆ ਉਹਦੇ ਕੋਲ ਮੰਨੂ ਕੋਲ ਕਵਲ ਸਿੰਘ ਇਜ਼ ਮੰਨੂ ਭਗਵਾਨਪੁਰੀਆ ਇਨ ਮੈਲਬਰਨ ਵਿਕਟੋਰੀਆ ਆਸਟ੍ਰੇਲੀਆ ਬ੍ਰਦਰਸ ਅੱਗੇ ਦਿਲ ਬਣਾਇਆ ਤੇ ਆ ਮੈਂ ਇੱਥੇ ਦਿਖਾ ਦਿੰਦਾ ਆ ਜਿਹੜਾ ਦੂਜੇ ਨੰਬਰ 'ਤੇ ਆ ਇਹ ਮੰਨੂ ਹੈ ਆਈ ਮੀਨ ਸੋਰੀ ਇਹ ਹੈਗਾ ਉਹ ਮਨਜੋਤ ਸੁੱਖਾ ਰਾਜੂ ਇਹ ਮੰਨੂ ਅਤੇ ਆਹ ਅਖੀਰ 'ਚ ਇਹ ਕਵਲ ਜਿਹੜਾ ਹੈ ਇਹਨਾਂ ਦੀ ਮਤਲਬ ਨੇੜਤਾ ਕਿਸ ਹੱਦ ਤੱਕ ਤੋਂ ਹੈ ਮੈਂ ਤਾਂ ਹਾਲੇ ਮੈਂ ਕੁਛ ਕੱਢ ਕੇ ਲਿਆਇਆ ਸਾਰੀ ਚੀਜ਼ਾਂ ਤਾਂ ਹੌਲੀ ਹੌਲੀ ਕੱਢ ਰਹੇ ਹਾਂ ਆ ਨਾਲ ਹੀ ਇਹਨਾਂ ਦੀ ਇਕੱਠਿਆਂ ਦੀ ਬੈਠਿਆਂ ਦੀ ਫੋਟੋ ਔਰ ਅਗਲੀ ਗੱਲ ਵੇਖੋ ਆ ਅਜੀਤ 'ਚ ਇਹਨਾਂ ਨੇ ਇਸ਼ਤਿਹਾਰ ਵੀ ਦਿੱਤਾ ਜੀਤ 'ਚ ਆਹ ਪੜ੍ਹ ਲਿਓ ਤੁਸੀਂ ਅਜੀਤ ਦਾ ਇਸ਼ਤਿਹਾਰ ਪੜ੍ਹਦੇ ਇਹਦੇ 'ਚ ਲਿਖਿਆ ਸੰਤ ਬਾਬਾ ਹਜ਼ਾਰਾ ਸਿੰਘ ਕਬੱਡੀ ਕੱਪ ਪਿੰਡ ਸੁੱਖਾ ਰਾਜੂ ਨੂੰ ਸਫਲਤਾ ਪੂਰਵਕ ਕਾਮਯਾਬ ਕਰਨ ਲਈ ਐਨ ਆਰ ਆਈ ਵੀਰਾਂ ਸਹਿਯੋਗੀ ਸੱਜਣਾਂ ਅਤੇ ਸਮੂਹ ਇਲਾਕਾ ਨਿਵਾਸੀ ਦਾ ਧੰਨਵਾਦ ਜਿਨ੍ਹਾਂ ਦੇ ਸਹਿਯੋਗ ਸਦਕਾ ਇਹ ਕਾਰਜ ਨੇਪਰੇ ਚੜਿਆ ਅੱਗੇ ਐਨ ਆਰ ਆਈ ਜੈਲਦਾਰ ਭਰਾ ਮਨਜੋਤ ਕਵਲ ਅਤੇ ਬੱਬੂ ਸੁੱਖਾ ਰਾਜੂ ਉਹਨਾਂ ਦੇ ਸਦਾ ਰਿਣੀ ਰਹਾਂਗੇ ਉਹਨਾਂ ਸਾਰਿਆਂ ਦੀ ਫੋਟੋ ਲੱਗੀ ਹੋਈ ਹੈ ਮਤਲਬ ਮੇਰਾ ਤੁਹਾਨੂੰ ਇਹਦੇ 'ਚ ਸਪਸ਼ਟ ਜਿਹੜੀ ਗੱਲ ਦੱਸਣ ਦਾ ਹੈ ਕਿ ਆਹ ਅਖਬਾਰ ਕਿ ਇਹ ਬੰਦਿਆਂ ਦਾ ਜੇਲ੍ਹ 'ਚ ਬੈਠੇ ਜੱਗੂ ਭਗਵਾਨਪੁਰੀਏ ਦਾ ਜਿੰਨਾ ਪੈਸਾ ਇਕੱਠਾ ਹੋ ਰਿਹਾ ਥਰੂ ਆਲ ਦੀਸ ਇਲੀਗਲ ਮੀਨਸ ਜੇਲ੍ਹ ਮਿਨਿਸਟਰ ਦੇਖੋ ਇਹ ਉਹ ਪੈਟਰਨ ਫੋਲੋ ਹੋ ਰਿਹਾ ਯੂਪੀ ਅਤੇ ਬਿਹਾਰ ਵਾਲਾ ਜਿੱਥੇ ਵੱਡੇ ਵੱਡੇ ਕ੍ਰਿਮੀਨਲ ਆਪਦੇ ਆਪ ਨੂੰ ਕਿਉਂਕਿ ਇਹਨਾਂ ਦੀ ਗੈਂਗ ਰਾਈਵਲਰੀ ਬੜੀ ਹੈ ਔਰ ਬਾਹਰ ਪੁਲਿਸ ਵੀ ਤੁਹਾਨੂੰ ਫੜ ਸਕਦੀ ਹੈ ਬਾਹਰ ਤੁਹਾਨੂੰ ਇੱਕ ਦੂਜੇ ਦਾ ਗੈਂਗ ਤੁਹਾਡਾ ਕਤਲ ਵੀ ਕਰ ਸਕਦਾ ਹੈ ਸੋ ਬੈਸਟ ਪਲੇਸ ਸੇਫੈਸਟ ਪਲੇਸ ਹੈ ਜੇ ਤੁਹਾਨੂੰ ਮੰਤਰੀ ਦੀ ਸਰਕਾਰ ਦੀ ਸਰਪ੍ਰਸਤੀ ਮਿਲ ਜਾਏ ਤੁਹਾਨੂੰ VIP ਟ੍ਰੀਟਮੈਂਟ ਜੇ ਜੇਲ੍ਹ 'ਚ ਮਿਲਣ ਲੱਗ ਪਏ ਤਾਂ ਫਿਰ ਤੁਹਾਨੂੰ ਕਿਸੇ ਚੀਜ਼ ਦਾ ਫਿਕਰ ਨਹੀਂ ਤੁਸੀਂ ਜੇਲ੍ਹ 'ਚ ਵੀ ਰਹੋਗੇ ਤੁਹਾਡੇ ਕੋਲ ਲੇਟੈਸਟ ਟੈਕਨੋਲੋਜੀ ਵੀ ਹੋਊਗੀ ਲੇਟੈਸਟ ਫੈਸਿਲਿਟੀ ਵੀ ਹੋਊਗੀ ਜਾਨ ਵੀ ਖਤਰੇ 'ਚ ਨਹੀਂ ਹੋਊਗੀ ਔਰ ਤੁਹਾਡਾ ਕ੍ਰਾਈਮ ਵਧੂਗਾ ਫੈਲੂਗਾ ਅੱਜ ਮੈਂ ਪੁੱਛਣਾ ਚਾਹੁੰਦਾ ਕਿ ਫਿਰ ਜੇਲ੍ਹ ਮਿਨਿਸਟਰ ਦਾ ਕੀ ਹੱਕ ਰਹਿ ਜਾਂਦਾ ਅੱਜ ਇਸ ਕੁਰਸੀ 'ਤੇ ਬੈਠਣ ਦਾ ਸ਼ੁਣਤੀ ਵੀ ਡਿਸਮਿਸਡ ਬੁਕਡ ਡਿਸਮਿਸਡ ਐਂਡ ਅਰੈਸਟਡ ਫੋਰ ਇਨਕਰੇਜਿੰਗ ਜਿਹਨਾਂ ਲੋਕਾਂ ਬਾਰੇ ਪੰਜਾਬ ਪੁਲਿਸ ਕਹਿ ਰਹੀ ਹੈ ਕਿ ਜੱਗੂ ਭਗਵਾਨਪੁਰੀਆ ਇਕੱਲਾ ਹੀ ਉਹ ਗੈਂਗਸਟਰ ਹੈ ਇਸ ਮੰਤਰੀ ਦੇ ਹਲਕੇ ਨਾਲ ਸੰਬੰਧਿਤ ਉਹਦੀ ਮਾਤਾ ਉਹਦਾ ਪਰਿਵਾਰ ਇਸ ਮੰਤਰੀ ਦਾ ਸਪੋਰਟਰ ਰੰਧਾਵਾ ਦਾ ਜਿਹਦਾ ਕੰਮ ਅੱਜ ਦੇਸ਼ ਦੁਨੀਆ 'ਚ ਵੱਧ ਰਿਹਾ ਹੈ ਫੈਲ ਰਿਹਾ ਔਰ ਵੱਡੀ ਗੱਲ ਵੇਖੋ ਕਿ ਸਰਪ੍ਰਸਤੀ ਇਸ ਹੱਦ ਤੱਕ ਆਉਣ ਵਾਲੇ ਸਮੇਂ 'ਚ ਮੈਂ ਜਿਹੜੇ ਇੱਕ ਦੋ ਅਫਸਰ ਨੇ ਜਿਹੜੇ ਇਹਨਾਂ ਦੀ ਸਰਪ੍ਰਸਤੀ ਕਰ ਰਹੇ ਆ ਇਸ ਗੈਂਗਸਟਰ ਦੀ ਉਹਦਾ ਮੈਂ ਬਾਅਦ 'ਚ ਜ਼ਿਕਰ ਕਰੂੰਗਾ ਮਗਰ ਇਸ ਗੈਂਗਸਟਰ ਦੇ ਖਿਲਾਫ ਔਰ ਇਹ ਸੁੱਖਾ ਰਾਜੂ ਦੇ ਜਿਹੜੇ ਦੋਵੇਂ ਉਹਦੇ ਸਾਥੀ ਨੇ ਉਹਨਾਂ ਦੀ ਇੱਕ ਮੈਂ ਵੀਡੀਓ ਵਿਖਾ ਦਿਆਂ ਟੂ ਫਰਦਰ ਟੈਲ ਯੂ ਕਿ ਇਹਨਾਂ ਦੀ ਨੇੜਤਾ ਕਿਸ ਲੈਵਲ ਦੀ ਹੈ ਜਦੋਂ ਬਾਹਰ ਕੱਪ ਹੁੰਦਾ ਨਿਊਜ਼ੀਲੈਂਡ 'ਚ ਜਾਂ ਆਸਟ੍ਰੇਲੀਆ 'ਚ ਉੱਥੇ ਕਿਹੜੀ ਬੋਲੀ ਆਪ ਸੁਣ ਲਿਓ ਬੜੇ ਧਿਆਨ ਨਾਲ ਸੁਣਿਓ ਜੀ ਬੜੇ ਉੱਚੀ ਇੱਕ ਮਿੰਟ ਦੁਬਾਰਾ ਰਿਪੀਟ ਇਹਨੂੰ ਰਿਪੀਟ ਇੱਕ ਮਿੰਟ ਮੇਰੀ ਗੱਲ ਸੁਣ ਲਿਓ $100 ਮੀਨਸ ਆਲਮੋਸਟ 8,000 ਰੁਪੀਸ ਇੱਕ ਜੱਫੇ ਦਾ ਸੁੱਖਾ ਰਾਜੂ ਕਵਲ ਮਨਜੋਤ ਤੇ ਜੱਗੂ ਭਗਵਾਨਪੁਰੀਆ ਜਿਹਦੀ ਪੋਸਟ ਜਿਹਦੀ ਉਹ ਪਹਿਲੀ ਪੋਸਟ ਸੀ ਕਿ ਸਾਨ ਭਰਾ ਸਾਨ ਜੱਟ ਜੱਗੂ ਭਰਾ ਜੱਗੂ ਭਗਵਾਨਪੁਰੀਆ ਜਿੰਦਾਬਾਦ ਉਹਦੇ ਨਾਂ ਤੇ ਇਹ ਮੁੰਡੇ ਕਬੱਡੀ ਮੈਚ ਆ ਕਬੱਡੀ ਮੈਚ ਦੀ ਸਾਰੀ ਡਿਟੇਲ ਹੈ ਉੱਥੇ ਕਿੱਥੇ ਹੋ ਰਿਹਾ ਥੱਲੇ ਲਿਖਿਆ ਵੀ ਹੋਇਆ ਨਿਊਜ਼ੀਲੈਂਡ 'ਚ ਹੋ ਰਿਹਾ ਆ ਫੇਰ ਸੁਣਾ ਦੇ ਤੂੰ ਤਾਂ ਆ ਜਿਹੜੀ ਪੋਸਟ ਹੈ ਇਹ ਜਿਸ ਦਿਨ ਮੈਂ ਪ੍ਰੈਸ ਕਾਨਫਰੰਸ ਕੀਤੀ ਹੈ
ਜਿਸ ਦਿਨ ਸੁਖਜਿੰਦਰ ਰੰਧਾਵਾ ਤੇ ਜੱਗੂ ਭਗਵਾਨਪੁਰੀਆ ਦਾ ਨੈਕਸਸ ਗੈਂਗਸਟਰ ਪੋਲੀਟੀਸ਼ੀਅਨ ਨੈਕਸਸ ਸੁਖੀ ਜੱਗੂ ਦੀ ਜੋੜੀ ਬਾਰੇ ਮੈਂ ਜ਼ਿਕਰ ਕੀਤਾ, ਉਦੋਂ ਇਹ ਪੋਸਟਾਂ ਚੜ ਗਈਆਂ। ਜੱਗੂ ਭਰਾ ਆਪਣਾ ਸਾਣ ਜੱਟ, ਇਹ ਉਦਣ ਚੜੀਆਂ ਹਨ। ਔਰ ਮੈਂ ਤੁਹਾਨੂੰ ਉਹ ਵੀਡੀਓ ਫੇਰ ਤੋਂ ਸੁਣ ਲਓ, ਉੱਥੋਂ ਹੀ ਸੁਣਾਈ ਬਸ ਜਿੱਥੋਂ। ਕਿਹੜਾ ਬੰਦਾ ਜੇਲ੍ਹ 'ਚ ਬੈਠਿਆ ਸੌ ਸੌ ਡਾਲਰ ਦਾ ਇੱਕ, ਇਹੋ ਜਿਹੇ ਪਤਾ ਨਹੀਂ ਹਾਲੇ ਕਿੰਨੇ ਹੋਰ ਲੱਗੇ ਹੋਣੇ, ਕਿੰਨੇ ਹੋਰ ਮੈਚ ਹੁੰਦੇ ਆ। ਔਰ ਜੋ ਦੱਸਿਆ ਜਾਂਦਾ ਹੈ ਕਿ ਦਿਸ ਮੈਨ, ਮਤਲਬ ਇਹ ਸਾਰਾ ਜਿਹੜਾ ਕੋਈ ਕਹਿੰਦਾ ਜੀ ਇਹ 500 ਕਰੋੜ ਦਾ ਕਬੱਡੀ ਦਾ ਜਿਹੜਾ ਬਿਜ਼ਨਸ ਚੱਲ ਰਿਹਾ ਸਾਰੇ ਵਰਲਡ 'ਚ, ਕੋਈ ਇਹਨੂੰ 1000 ਕਰੋੜ ਕਹਿ ਰਿਹਾ, ਕਿਉਂਕਿ ਇੱਕ IPL ਜਿਵੇਂ ਹੁੰਦਾ ਹੈ, ਇਹ ਕਬੱਡੀ ਦੀ IPL ਵਾਂਗੂ ਚੱਲਦਾ। ਔਰ ਇਹਦੇ 'ਚ ਜੇ ਕਿਸੇ ਇੱਕ ਕਲੱਬ ਦਾ ਦਬਦਬਾ ਹੈ, ਉਹ ਸਿਰਫ ਤੇ ਸਿਰਫ ਕਬੱਡੀ ਪਲੇਅਰ। ਤੁਹਾਨੂੰ ਕੋਈ ਸ਼ਿਕਾਇਤ ਦਰਜ ਕਰਾ ਕੇ ਰਾਜੀ ਨਹੀਂ ਜਦੋਂ ਭਗਵਾਨਪੁਰੀਏ ਕਲੱਬ ਦਾ ਜ਼ਿਕਰ ਆ ਜਾਂਦਾ। ਕਿਉਂ ਜੱਗੂ ਮੰਨੂ ਭਗਵਾਨਪੁਰੀਆ ਅਤੇ ਉਹਨਾਂ ਦਾ ਸਿਆਸੀ ਗੁਰੂ ਸੁਖੀ ਰੰਧਾਵਾ, ਇਹਨਾਂ ਨੂੰ ਛੇੜੂ ਕੌਣ? ਜਿਹੜਾ ਜੇਲ੍ਹ 'ਚ ਜਿਹਦਾ ਕਾਰੋਬਾਰ ਵੱਧ ਰਿਹਾ, ਪੰਜਾਬ ਪੁਲਿਸ ਕਹਿ ਰਹੀ ਹੈ, DGP ਨੂੰ ਪਤਾ ਹੈ, ਉਹਨਾਂ ਦੀ ਆਪ ਦੀ ਇਨਵੈਸਟੀਗੇਸ਼ਨ ਯੂਨਿਟਾਂ ਕਹਿ ਰਹੀਆਂ ਨੇ, ਅਤੇ ਕੀ ਉਹ ਕੀ ਕੁਛ ਨਹੀਂ ਕਰ ਸਕਦੇ? ਅਤੇ ਕੀ ਅੱਜ ਉਹਨਾਂ ਦਾ ਹੱਕ ਰਹਿ ਜਾਂਦਾ ਉੱਥੇ ਕੁਰਸੀ 'ਤੇ ਬੈਠਣ ਦਾ? ਮੈਂ ਹੈਰਾਨ ਹੋ ਜਾਂਦਾ। ਫਿਰ ਐਵੇਂ ਬਾਹਰ ਤੁਸੀਂ ਐਕਸਟੋਰਸ਼ਨਾਂ ਦੀਆਂ ਗੱਲਾਂ ਕਰਦੇ ਹੋ, ਕਦੇ ਕਿਸੇ ਆਹ ਮੈਂ ਤੁਹਾਨੂੰ ਇੱਕ ਹੋਰ ਦੱਸ ਦਿਆਂ, ਇਸ ਬੰਦੇ ਦੇ ਐਡੀ ਦੂਰ ਤੱਕ ਗੱਲ ਚਾਹੁੰਦੀ ਹੈ ਕਿ ਇੱਕ ਕਬੱਡੀ ਉੱਥੋਂ ਦਾ ਬੰਦਾ ਹੈ, ਆਹ ਪੜ੍ਹ ਦਿੰਦੇ ਆ ਬੰਟੀ ਜੀ। ਬੇਸਿਕਲੀ ਤਾਂ ਜਿਹੜਾ ਐਕਸਟੋਰਸ਼ਨ ਦੀ ਗੱਲ ਚੱਲ ਰਹੀ ਹੈ, ਕੋਈ ਰਾਈਵਲ ਕਲੱਬ ਵਾਲੇ ਬੰਦੇ ਹੁਣ ਕਰਦੇ ਆ ਉਹਨਾਂ ਤੋਂ, ਕਰਦਾ ਕੌਣ ਹੈ? ਕਰਦਾ ਤਾਂ ਜੇਲ੍ਹ 'ਚੋਂ ਬੈਠਾ ਇੱਥੋਂ ਜੱਗੂ ਭਗਵਾਨਪੁਰੀਆ, ਤੇ ਫਰੰਟ ਤੇ ਉੱਥੇ ਹੈ ਮਨਜੋਤ ਤੇ ਕਵਲ, ਐਂਡ ਮਨੂ ਉਹਦਾ ਭਰਾ ਮਨਜੋਤ ਤੇ ਕਵਲ, ਤੇ ਇੱਥੇ ਬੈਕ ਤੇ ਜੱਗੂ ਭਗਵਾਨਪੁਰੀਆ ਜਿਹਨੂੰ ਪੇਟਰਨੇਜ ਓਬਵੀਅਸਲੀ ਜੇਲ੍ਹ 'ਚ ਬੈਠੇ ਨੂੰ ਸੁਖੀ ਰੰਧਾਵੇ ਦੀ ਬੱਬੂ ਸੁੱਖਾ ਰਾਜੂ ਵੀ। ਸੋ ਉੱਥੇ ਇੱਕ ਕਲੱਬ ਦੇ ਸੀਗੇ ਗੁਰਵਿੰਦਰ ਸਿੰਘ, ਉਹਨਾਂ ਦਾ ਆਪਦਾ ਇੱਕ ਕਲੱਬ ਬਣਿਆ ਹੋਇਆ ਨਿਊਜ਼ੀਲੈਂਡ 'ਚ, FIR ਵੀ ਦਰਜ ਕਰਾਈ, ਪੁਲਿਸ ਨੂੰ ਵੀ ਕੰਪਲੇਂਟ ਇੱਥੇ ਹੁਸ਼ਿਆਰਪੁਰ, ਮੈਂ ਪੜ੍ਹ ਦਿਆਂ ਉਹਨਾਂ ਦੀ ਇੱਕ ਛੋਟੀ ਜੀ DDR ਵੀ ਦਰਜ ਹੋਈ ਹੈ। ਗੁਰਵਿੰਦਰ ਬੈਂਜ ਇੱਕ ਉਹ ਬੰਦਾ ਵੀ ਬਾਹਰ ਰਹਿੰਦਾ ਜੀ, ਉਹਨੂੰ ਬਾਹਰ ਵੀ ਥ੍ਰੈਟ ਕੀਤਾ ਜਾਂਦਾ, ਔਰ ਉਹਨੂੰ ਇਹ ਕਿਹਾ ਗਿਆ ਕਿ ਤੂੰ ਬੰਦਾ ਬਣ ਜਾ, ਨਹੀਂ ਤਾਂ ਪੰਜਾਬ ਤੇਰੇ ਨਾਲ ਕੀ ਹੋਊਗਾ। ਔਰ ਇੱਥੇ ਪੰਜਾਬ 'ਚ ਉਹਦੇ ਪਿੰਡ 'ਚ ਅਟੈਕ ਕਰਾਇਆ ਜਾਂਦਾ, ਗੋਲੀਆਂ ਮਾਰੀਆਂ ਜਾਂਦੀਆਂ ਉਹਦੇ ਘਰ 'ਚ, ਉਹ FIR ਦਰਜ ਕਰਾਉਂਦਾ, ਔਰ ਐਕਸ਼ਨ 0, ਕਿਉਂਕਿ ਕਿਤੇ ਨਾ ਕਿਤੇ ਉਹਨਾਂ ਦੇ ਪੋਲੀਟੀਕਲ ਮਾਸਟਰਸ ਇੱਥੇ ਉਹਨਾਂ ਨੂੰ ਬਚਾਉਣ ਦਾ ਕੰਮ ਕਰ ਰਹੇ। ਮੈਂ FIR ਦੀ ਡਿਟੇਲ ਤੁਹਾਨੂੰ ਦੇ ਰਿਹਾ। FIR ਵੀ ਇੱਕ ਉਹਨਾਂ ਨੇ ਉਦੋਂ ਮਗਰੋਂ DDR ਰਿਪੋਰਟ ਵੀ ਕੀਤੀ, DDR ਨੰਬਰ 22-13-7-2019, 307 ਧਾਰਾ ਲੱਗੀ ਹੈ, 307 ਦੀ FIR ਦਰਜ ਹੋਈ ਵੀ ਹੈ। ਸੇਵਾ ਵਿਖੇ SSP ਸਾਹਿਬ ਜੋ ਉਹਨਾਂ ਦੀ ਐਪਲੀਕੇਸ਼ਨ ਉਹਨਾਂ ਨੇ ਕੋਰਟ ਕੀਤੀ ਹੈ DDR 'ਚ, SSP ਸਾਹਿਬ ਜ਼ਿਲ੍ਹਾ ਹੁਸ਼ਿਆਰਪੁਰ, ਮੈਂ ਗੁਰਵਿੰਦਰ ਸਿੰਘ ਬੈਂਸ ਸਪੁੱਤਰ ਸਾਹਿਬ ਸਿੰਘ ਜੱਟ ਵਾਸੀ ਮਾਨਕ ਢੇਰੀ ਜ਼ਿਲ੍ਹਾ ਹੁਸ਼ਿਆਰਪੁਰ, ਉਮਰ ਕਰੀਬ 40 ਸਾਲ, ਹਾਲ ਵਾਸੀ ਨਿਊਜ਼ੀਲੈਂਡ। ਅਸੀਂ ਆਪਣੇ ਸ਼ਹਿਰ ਵਿੱਚ ਟੀਪੁੱਕੀ ਸ਼ਹਿਰ ਦਾ ਨਾਂ ਹੈ ਨਿਊਜ਼ੀਲੈਂਡ, ਜਿੱਥੋਂ ਤੁਹਾਨੂੰ ਵੀਡੀਓ ਵੀ ਵਿਖਾਈ ਆ, ਉੱਥੇ ਬਾਬਾ ਪੰਜਾਬੀ ਟੀਪੁੱਕੀ ਵਿਖੇ ਸਾਰੇ ਰਲ ਮਿਲ ਕੇ ਇੱਕ ਕਬੱਡੀ ਕਲੱਬ ਦਸ਼ਮੇਸ਼ ਸਪੋਰਟਸ ਕਲੱਬ ਟੀਪੁੱਕੀ ਚਲਾ ਰਹੇ ਹਾਂ ਅਤੇ ਵੱਖ ਵੱਖ ਸਮੇਂ ਤੇ ਇੱਥੇ ਟੂਰਨਾਮੈਂਟ ਵੀ ਕਰਾਉਂਦੇ ਰਹਿੰਦੇ ਹਾਂ। ਸਾਡੇ ਦੂਸਰੇ ਟਾਊਨ ਟੋਰਾਂਗੋ ਵਿਖੇ ਇੱਕ ਕਲੱਬ ਹੈ, ਬੇ ਆਫ ਪਲੇਟੀ ਕਬੱਡੀ ਕਲੱਬ, ਕਬੱਡੀ ਨੂੰ ਸਪੋਂਸਰ ਕਰਦਾ ਹੈ ਮਨਜੋਤ ਸਿੰਘ, ਕਮਲ ਸਿੰਘ ਪੁੱਤਰ ਬੈਨੀਪਾਲ ਸਿੰਘ ਵਾਸੀ ਸੁੱਖਾ ਰਾਜੂ ਜ਼ਿਲ੍ਹਾ ਗੁਰਦਾਸਪੁਰ, ਇਹ ਸਪੋਂਸਰ ਕਰਦੇ ਆ ਦੂਸਰੇ ਕਲੱਬ ਨੂੰ। ਟੋਰਾਂਗੋ ਕਬੱਡੀ ਕਲੱਬ ਦੇ ਇਹ ਮੈਂਬਰ ਸਾਡੇ ਨਾਲ ਕਾਫੀ ਈਰਖਾ ਰੱਖਦੇ ਹਨ, ਇਹਨਾਂ ਦੇ ਪੰਜਾਬ ਵਿੱਚ ਗੈਂਗਸਟਰਾਂ ਨਾਲ ਵੀ ਕਾਫੀ ਸੰਬੰਧ ਹਨ ਤੇ ਉਹਨਾਂ ਵੱਲੋਂ ਵੀ ਧਮਕੀਆਂ ਦਵਾਉਂਦੇ ਰਹਿੰਦੇ ਹਨ। ਕੁਝ ਚਿਰ ਪਹਿਲਾਂ ਉਕਤ ਭਰਾਵਾਂ ਨੇ ਮੈਨੂੰ ਹੇਅਰ ਡਰੈਸਰ ਦੀ ਦੁਕਾਨ ਵਿੱਚ ਧਮਕੀ ਦਿੱਤੀ ਕਿ ਜੇਕਰ ਇੰਡੀਆ ਗਿਆ ਤਾਂ ਅਸੀਂ ਤੈਨੂੰ ਗੋਲੀਆਂ ਨਾਲ ਮਰਵਾ ਦੇਵਾਂਗੇ, ਸਾਡੇ ਨਾਲ ਪੰਗਾ ਲੈਣ ਦਾ ਸਬਕ ਸਿਖਾ ਦੇਵਾਂਗੇ,
ਉਹ ਕਹਿੰਦਾ ਫਿਰ ਅੱਗੇ ਚਲੋ ਸ਼ਾਰਟ ਕਰਦਾ ਮੈਂ ਇਲਾਜ ਲਈ ਇੰਡੀਆ ਆਇਆ ਸੀ ਉਸ ਵਕਤ ਮੈਨੂੰ ਮਰਵਾਉਣ ਦੀ ਧਮਕੀ ਦਿੱਤੀ ਮਿਤੀ 26/6/2019 ਦੀ ਰਾਤ ਮੇਰੇ ਘਰ ਵਿੱਚ ਅਣਪਛਾਤੇ ਮੋਟਰਸਾਈਕਲ ਸਵਾਰ ਵੱਲੋਂ 4-5 ਗੋਲੀਆਂ ਮੇਰੇ ਘਰ ਦੇ ਮੇਨ ਦਰਵਾਜ਼ੇ ਵਿੱਚ ਨੇਮ ਪਲੇਟ ਵਿੱਚ ਮਾਰੀਆਂ ਗਈਆਂ ਸਨ ਜਿਸ ਸੰਬੰਧੀ ਮੁਕੱਦਮਾ ਨੰਬਰ 95 ਮਿਤੀ 27/6/2019 ਅਧੀਨ ਧਾਰਾ 307 ਹੋਰ ਧਾਰਾਵਾਂ ਵੀ ਨਾਲ ਐਕਟ ਲੱਗੀਆਂ ਥਾਣਾ ਬੁੱਲੇਵਾਲ ਅਣਪਛਾਤੇ ਵਿਅਕਤੀਆਂ ਖਿਲਾਫ ਦਰਜ ਰਜਿਸਟਰ ਹੋਇਆ ਹੈ ਕਿ ਇਹ ਗੋਲੀਆਂ ਮੇਰੇ ਘਰ ਮਨਜੋਤ ਸਿੰਘ ਕਮਲ ਸਿੰਘ ਪੁੱਤਰ ਬਿਨੇਪਾਲ ਸਿੰਘ ਵਾਸੀ ਸੁੱਖਾ ਰਾਜੂ ਜ਼ਿਲ੍ਹਾ ਗੁਰਦਾਸਪੁਰ ਨੇ ਕਿਸੇ ਨੂੰ ਫਰੌਤੀ ਦੇ ਕੇ ਮੈਨੂੰ ਮਾਰਨ ਦੀ ਨੀਅਤ ਨਾਲ ਚਲਵਾਈਆਂ ਹਨ ਇਹਨਾਂ ਨੂੰ ਇਸ ਮੁਕੱਦਮੇ ਵਿੱਚ ਸ਼ਾਮਲ ਕਰਕੇ ਇਹਨਾਂ ਪਾਸੋਂ ਡੂੰਘਾਈ ਨਾਲ ਪੁੱਛਗਿੱਛ ਕਰਕੇ ਇਹਨਾਂ ਖਿਲਾਫ਼ ਕਾਨੂੰਨੀ ਕਾਰਵਾਈ ਕੀਤੀ ਜਾਵੇ ਬੇਨਤੀ ਕਰਦਾ ਗੁਰਵਿੰਦਰ ਸਿੰਘ ਸੋ ਭਰਾ ਨੇ ਜਿਹੜੇ ਬੱਬੂ ਜਿਹੜਾ ਬਲਾਕ ਸੰਮਤੀ ਮੈਂਬਰ ਹੈ ਉਹਦੇ ਭਤੀਜੇ ਨੇ ਐਡਾ ਵੱਡਾ ਰੈਕਟ ਮੰਨੂ ਭਗਵਾਨਪੁਰੀਆ ਜੱਗੂ ਭਗਵਾਨਪੁਰੀਏ ਨਾਲ ਚਲਾ ਰਹੇ ਹੈ ਔਰ ਉਹਨਾਂ ਨੂੰ ਰੋਕਣ ਵਾਲਾ ਕੋਈ ਨਹੀਂ ਕਿਉਂ ਕਿਉਂਕਿ ਉਹਨਾਂ ਦੇ ਸਿਰ 'ਤੇ ਸੁੱਖੀ ਰੰਧਾਵਾ ਮਿਨਿਸਟਰ ਪੰਜਾਬ ਜੇਲਸ ਜੱਗੂ ਭਗਵਾਨਪੁਰੀਏ ਨੂੰ ਜਦ ਸਰ ਐਡੀ ਉਹ ਸਰਪ੍ਰਸਤੀ ਮਿਲ ਰਹੀ ਹੈ ਉਹਨਾਂ ਨੂੰ ਪਤਾ ਹੈ ਸਾਨੂੰ ਕੌਣ ਰੋਕੂਗਾ ਇਸ਼ਤਿਹਾਰ ਲਵਾਉਂਦੇ ਹੈ ਉਹ ਪ੍ਰੋਗਰਾਮ ਕਰਦੇ ਹੈ ਪੰਜਾਬ ਪੁਲਿਸ ਕਹਿ ਰਹੀ ਹੈ ਕਿ ਹਾਂ ਪੈਸਾ ਇਹ ਆ ਰਿਹਾ ਕਬੱਡੀ 'ਚ ਖਰਚ ਹੋ ਰਿਹਾ ਮਿਨਿਸਟਰ ਦੀ ਦਲੇਰੀ ਵੇਖੋ ਕਹਿੰਦਾ ਜੀ ਮੈਨੂੰ ਕੰਗਰੈਚੁਲੇਟਰੀ ਕਾਲਸ ਆਉਂਦੀਆਂ ਨੇ ਜੇਲ੍ਹਾਂ 'ਚੋਂ ਅੱਜ ਤੱਕ ਮੈਂ ਇਹ ਸਵਾਲ ਪੁੱਛ ਕੇ ਅੰਬ ਗਿਆ ਕਿ ਦੱਸਦੇ ਕਿਹਦੀ ਆਈ ਹੈ ਲੋਕਾਂ ਨੂੰ ਤਾਂ ਪਤਾ ਕਿ ਜੱਗੂ ਭਗਵਾਨਪੁਰੀਏ ਦੀ ਆਈ ਹੈ ਚੱਲ ਤੂੰ ਮੂੰਹੋਂ ਦੱਸ ਦੇ ਨੌਂ ਬਣਾ ਕੇ ਦੱਸ ਦੇ ਜਿਹਦਾ ਦੱਸਣਾ ਸਭ ਨੂੰ ਪਤਾ ਜਦ ਉਹਦੀ ਮਾਤਾ ਤੇਰੀ ਸਪੋਰਟਰ ਹੈ ਤੂੰ ਉਹਨਾਂ ਨੂੰ ਚੈੱਕ ਦਿੰਦਾ ਹੈ ਤੇਰੀ ਕਿਸ ਤਰੀਕੇ ਦੀ ਨੇੜਤਾ ਫਿਰ ਦੱਸਦੇ ਕਿਉਂ ਨਹੀਂ ਮਗਰ ਉਸ ਦਿਨ ਪ੍ਰੈਸ ਕਾਨਫਰੰਸ ਕੀਤੀ ਔਰ ਪ੍ਰੈਸ ਕਾਨਫਰੰਸ 'ਚ ਇੱਕ ਗੱਲ ਦਾ ਜਵਾਬ ਨਹੀਂ ਦਿੱਤਾ ਕਿ ਇਹ ਅੱਜ ਜਿਹੜੇ ਕਿਸੇ ਦੀ ਵੀ ਡੈਥ ਹੋ ਜਾਵੇ ਜੀ ਵਿਰੋਧੀ ਤੋਂ ਵਿਰੋਧੀ ਕੋਈ ਹਮਦਰਦੀ ਤੌਰ 'ਤੇ 2 ਕਿਲੋਮੀਟਰ ਦੂਰੀ 'ਚ ਧਾਰੋਵਾਲੀ ਤੋਂ ਢਿਲਵਾਂ ਪਿੰਡ ਹੈ ਉਹ ਬੱਚੇ ਅਨਾਥ ਹੋ ਗਏ ਹੈ ਮਗਰ ਇਹ ਮਾਸ਼ੇ ਕੋਲ ਅਫਸੋਸ ਕਰਨ ਦਾ ਟਾਈਮ ਨਹੀਂ ਔਰ SSP ਨੂੰ ਅੱਗੇ ਹੁਕਮ ਕਰਤਾ ਕਿ ਤੂੰ ਜੇ ਇਹਦੀ ਬੇਟੀ ਨੂੰ ਮਿਲਿਆ ਤੇ ਤੂੰ ਜਾਣਦਾ ਨਹੀਂ SSP ਕੋਲ ਹੋਰ ਸਾਰੇ ਕੰਮਾਂ ਲਈ ਟਾਈਮ ਨੇ ਐਸ ਮੰਤਰੀ ਦੇ ਮਗਰ ਮਗਰ ਭੱਜਣ ਦਾ ਟਾਈਮ ਹੈ ਮੰਤਰੀ ਨੂੰ ਸਲਾਮ ਮਾਰਨ ਦਾ ਟਾਈਮ ਹੈ ਮਗਰ ਲੋਕਾਂ ਨੂੰ ਅਨਾਥਾਂ ਨੂੰ ਇਨਸਾਫ ਦੇਣ ਦਾ ਉਸ SSP ਕੋਲ ਟਾਈਮ ਨਹੀਂ ਹੈ ਇਸ ਲਈ ਮੈਂ ਅੱਜ ਮੰਗ ਕਰਦਾ ਕਿ ਇਹ ਪਰਚਾ ਇਸ SSP ਨੇ ਜਾਂ ਇਸ ਮੰਤਰੀ ਦੇ ਥੱਲੇ ਜਿੰਨੀ ਵੀ ਅਫਸਰਸ਼ਾਹੀ ਹੈ ਉਹਨੇ ਨਹੀਂ ਇਨਸਾਫ ਦੇਣਾ ਇਹ CBI ਇਨਕੁਆਇਰੀ ਲੱਗੇ ਜਾਂ NIA ਦੀ ਇਨਕੁਆਇਰੀ ਲੱਗੇ ਜਾਂ ਕਿਸੇ ਇੰਡੀਪੈਂਡੈਂਟ ਏਜੰਸੀ ਜੋ ਕੋਰਟ ਸਮਝੇ ਜਾਂ ਸਿਟਿੰਗ ਜੱਜ ਥੱਲੇ ਇਹਦੀ ਇਨਕੁਆਇਰੀ ਹੋਵੇ ਇਹਨਾਂ ਸਾਰੇ ਮੁੱਦਿਆਂ ਦੀ ਅਤੇ ਫਿਰ ਤਾਂ ਕਿੱਥੇ ਕੋਈ ਸੱਚਾਈ ਸਾਹਮਣੇ ਆਊ ਅਤੇ ਜਿਹੜਾ ਜੱਗੂ ਭਗਵਾਨਪੁਰੀਏ ਦਾ ਜੇਲ੍ਹ 'ਚ ਇੱਕ ਸਲਤਨਤ ਚਲਾ ਰਿਹਾ ਉਹਨੂੰ VIP ਟ੍ਰੀਟਮੈਂਟ ਦਿੱਤੀ ਜਾ ਰਹੀ ਹੈ ਉਸ ਕੇਸ ਉੱਤੇ ਇਹ ਮਿਨਿਸਟਰ ਸ਼ੁੱਡ ਬੀ ਬੁੱਕਡ ਐਂਡ ਡਿਸਮਿਸਡ ਕਿ ਜਿਹਦੇ ਕਰਕੇ ਅੱਜ ਕਦੇ ਬੋਰ 'ਚ ਬੱਚਾ ਮਰ ਰਿਹਾ ਐਕਸਟੋਰਸ਼ਨ ਦੇ ਪਿੱਛੇ ਕਦੇ ਅੰਮ੍ਰਿਤਸਰ 'ਚ ਐਕਸਟੋਰਸ਼ਨ ਦੇ ਰੈਕਟ ਆ ਰਹੇ ਹੈ ਔਰ ਮੈਂ ਇਹ ਗੱਲ 'ਚ ਕਤਾਈ ਨਹੀਂ ਅੱਜ ਮੈਂ ਗੱਲਾਂ ਇੰਨੀਆਂ ਕਰਤੀਆਂ ਕੋਈ ਵੱਡੀ ਗੱਲ ਨਹੀਂ ਜੇ ਸਵੇਰ ਤੱਕ ਸਾਡੇ ਵਰਗੇ ਨੂੰ ਵੀ ਕਿਸੇ ਨੂੰ ਕਿਹਾ ਹੋਣਾ ਕਿ ਚੁੱਪ ਕਰ ਜਾ ਨਹੀਂ ਤਾਂ ਤੈਨੂੰ ਵੀ ਦੱਸਾਂਗੇ ਮਗਰ ਅਸੀਂ ਹੁਣ ਲੋਕਾਂ ਦੀ ਲੜਾਈ ਲੜਨ ਵਾਸਤੇ ਇੱਥੇ ਬੈਠੇ ਹਾਂ ਇਹ ਆਰ ਪਾਰ ਦੀ ਲੜਾਈ ਲੜੀ ਜਾਊਗੀ ਔਰ ਇਹ ਸਾਰੀ ਚੀਜ਼ਾਂ ਦੀ ਇੱਕ ਹਾਈਕੋਰਟ ਮੋਨੀਟਰਡ ਇਨਕੁਆਇਰੀ ਹੋਵੇ ਸੋ ਦੈਟ ਪੀਪਲ ਹੂ ਆਰ ਇਨਕਰੇਜਿੰਗ ਜੱਗੂ ਭਗਵਾਨਪੁਰੀਆ ਐਂਡ ਮਗਨੂ ਭਗਵਾਨਪੁਰੀਆ ਜਾਂ ਬਲਾਕ ਸੰਮਤੀ ਮੈਂਬਰ ਜਿਹੜਾ ਬੱਬੂ ਅਪਿੰਦਰਜੀਤ ਸਿੰਘ ਬੱਬੂ ਸੁੱਖਾ ਰਾਜੂ ਉਹਦੇ ਭਤੀਜੇ ਇਹ ਸਾਰਾ ਹਜ਼ਾਰਾਂ ਕਰੋੜ ਦਾ ਜਿਹੜਾ ਕਬੱਡੀ ਦਾ ਨੈਕਸਸ ਹੈ ਐਕਸਟੋਰਸ਼ਨ ਮਨੀ ਜਿੱਥੇ ਜਾ ਰਿਹਾ ਉਹਦੀ ਵੀ ਸਾਰੀ ਸੱਚਾਈ ਸਾਹਮਣੇ ਆਵੇ SIT ਕਿੱਥੇ ਬਣੀ ਕਿਹਦੇ ਥੱਲੇ ਬਣਾਈ ਹੈ ਜੀ ਕਿਹਦੇ ਥੱਲੇ ਉਹ ਜਿਵੇਂ ਬਟਾਲਾ ਹੋਇਆ ਸੀ ਨਾ ਉਹ ਕ੍ਰੈਕਰ ਫੈਕਟਰੀ ਉਹ ਜਿਹੜਾ ਬਲਾਸਟ ਹੋਇਆ ਸੀ
ਉਹ ਇਨਕੁਆਇਰੀ ਵੀ ਡੀ ਸੀ ਅਤੇ ਐਸ ਐਸ ਪੀ ਥੱਲੇ ਬਣਾਈ ਸੀ ਕਿਹਨੂੰ ਮੁਜਰਮ ਪਾਇਆ ਮੇਰਾ ਵੀਰ ਗੁੱਸਾ ਨਾ ਕਰ ਜਿਓ ਤੁਹਾਡੇ ਮੇਰੇ ਵਰਗੇ ਸਟਿੰਗਰ ਨੂੰ ਜਾਂ ਉੱਥੇ ਜਿਹੜਾ ਉਹ ਜਿਹੜਾ ਉਹ ਸੀਗਾ ਕਲਰਕ ਜਿਹਨੇ ਕਾਗਜ਼ ਉੱਤੇ ਦਿੱਤੇ ਉਹਨਾਂ ਨੂੰ ਗੁਨਾਹਗਾਰ ਪਾੜਤਾ ਜਿਨ੍ਹਾਂ ਨੇ ਪਰਮਿਸ਼ਨਾਂ ਦੇਣੀਆਂ ਸੀ ਉਹ ਕ੍ਰੈਕਰ ਫੈਕਟਰੀ ਦੀਆਂ ਜਿਹੜਾ ਬੰਬ ਬਣਾਉਂਦੇ ਉਹਨਾਂ ਦੀ ਕੋਈ ਗਲਤੀ ਨਹੀਂ ਪਾਈ ਗਈ ਇਹ ਕਵਰ ਅਪ ਆਪਰੇਸ਼ਨ ਹੈ ਮੈਂ ਅੱਜ ਵੀ ਕਹਿੰਦਾ ਐਸ ਐਸ ਪੀ ਦੀ ਲੱਤਾਂ 'ਚ ਜਾਨ ਹੀ ਨਹੀਂ ਜੀ ਕਿ ਉਹ ਇਨਸਾਫ ਦੇ ਜੇ ਐਸ ਐਸ ਪੀ ਉਹ ਨੌ ਦਾ ਐਸ ਐਸ ਪੀ ਦੇ ਅਸਲ ਕੋਤਵਾਲੀ ਸੁੱਖੀ ਰੰਧਾਵੇ ਦੇ ਘਰ 'ਚ ਆ ਉਹ ਜੋ ਫੈਸਲਾ ਕਰੂ ਉਹ ਕੰਮ ਹੋਊ ਤੁਸੀਂ ਤੁਸੀਂ ਇਨਹਿਊਮਨ ਐਕਟ ਬਰਬੈਰਿਕ ਐਕਟ ਵੇਖੋ ਕਿ ਉਹਨੂੰ ਅਫਸੋਸ ਕਰਨ ਦਾ ਸਮਾਂ ਕੋਈ ਨਹੀਂ ਜੀ ਆਫਟਰਆਲ ਉਹਦੇ ਹਲਕੇ ਨਾਲ ਸੰਬੰਧਿਤ ਹੈ ਅਤੇ ਤੁਸੀਂ ਉਹ ਤੋਂ ਹੀ ਅੰਦਾਜ਼ਾ ਲਾ ਸਕਦੇ ਹੋ ਔਰ ਇੱਕ ਪਰਿਵਾਰ ਦਾ ਇੱਕ ਪਿਛੋਕੜ ਹੈ ਇਹਦੇ ਫਾਦਰ ਨੂੰ ਵੀ ਇਹਨਾਂ ਕੰਮਾਂ ਲਈ ਅਸਤੀਫਾ ਦੇਣਾ ਪਿਆ ਸੀ ਔਰ ਮੈਂ ਆਸ ਕਰਦਾ ਅੱਜ ਉਦੋਂ ਰਾਜੀਵ ਗਾਂਧੀ ਨੇ ਅਸਤੀਫਾ ਲਿਆ ਸੀ ਅੱਜ ਇਹਦੀ ਘਰਵਾਲੀ ਸੋਨੀਆ ਗਾਂਧੀ ਕਿਉਂਕਿ ਅੱਜ ਮੌਕੇ ਦੇ ਪੀ ਪੀ ਸੀ ਸੀ ਦੇ ਪ੍ਰਧਾਨ ਆਈ ਮੀਨ ਆਲ ਇੰਡੀਆ ਦੇ ਪ੍ਰਧਾਨ ਨੇ ਅੱਜ ਲੋਕ ਵੇਖਣਗੇ ਗੁਰਦਾਸਪੁਰ ਦੇ ਉਹ ਬੱਚੀ ਵੇਖਦੀ ਹੈ ਇਹ ਗਰਲ ਚਾਈਲਡ ਦੀ ਗੱਲ ਕਰਦੇ ਆ ਬੇਟੀ ਦੀ ਗੱਲ ਕਰਦੇ ਆ ਜੋ ਬੇਟੀ ਦੇਖਦੀ ਹੈ ਕਿ ਸੋਨੀਆ ਗਾਂਧੀ ਜਿਹੜੀ ਆਪ ਇੱਕ ਲੇਡੀ ਹੈ ਕੀ ਉਹ ਮੈਨੂੰ ਇਨਸਾਫ ਦਊਗੀ ਕਿ ਇਸ ਵਜ਼ੀਰ ਨਾਲ ਖਲੋਊਗੀ ਜਿਹਦਾ ਕੱਪਾ ਕੰਮ ਹੀ ਬਣ ਗਿਆ ਇਹੋ ਜਿਹੇ ਗੁੰਡਾਗਰਦੀ ਅਤੇ ਬਦਮਾਸ਼ੀ ਅਤੇ ਜੇਲ੍ਹਾਂ 'ਚ ਇਹ ਜਿਹੜਾ ਕ੍ਰਾਈਮ ਨੈਕਸਿਸ ਨੂੰ ਵਧਾਉਣਾ ਹਾਂਜੀ ਕੱਲ੍ਹ ਕਮੇਟੀ ਦੀ ਮੀਟਿੰਗ ਹੈ ਕੱਲ੍ਹ ਸ਼ਾਮੀ 5 ਵਜੇ ਕਿਉਂਕਿ ਇਹ ਜਿਹੜਾ ਇਸ਼ੂ ਹੈਗਾ ਇਹ ਥੋੜ੍ਹਾ ਨਹੀਂ ਜਿਵੇਂ ਮਜੀਠਾ ਸਾਹਿਬ ਨੇ ਜ਼ਿਕਰ ਕੀਤਾ ਕਿ ਇੰਟਰਨੈਸ਼ਨਲ ਲੈਵਲ ਤੱਕ ਇਹਦੀਆਂ ਰੈਮੀਫਿਕੇਸ਼ਨਸ ਹੈ ਇਸ ਕਰਕੇ ਕੱਲ੍ਹ ਡਿਟੇਲਡ ਡਿਸਕਸ਼ਨ ਇਸ ਕੇਸ ਦੇ ਵਿੱਚ ਕੱਲ੍ਹ ਪ੍ਰਧਾਨ ਸਾਹਿਬ ਦੀ ਅਗਵਾਈ 'ਚ ਕੋਰ ਕਮੇਟੀ ਸ਼ਾਮੀ ਹੋਏਗੀ ਉਹਦੇ 'ਚ ਅਸੀਂ ਜਿਹੜੀਆਂ ਸਾਰੀਆਂ ਪੋਸੀਬਿਲਟੀਜ਼ ਹੈ ਕਿ ਪਰਿਵਾਰ ਨੂੰ ਜਸਟਿਸ ਲੈ ਕੇ ਦੇਣਾ ਇਹ ਬਹੁਤ ਵੱਡੀ ਲੋੜ ਹੈ ਕਿਉਂਕਿ ਹੁਣ ਇੱਕ ਨਹੀਂ ਬਹੁਤ ਇੰਸੀਡੈਂਟਸ ਹੋ ਗਈਆਂ ਜਿਹੜੀਆਂ ਮਜੀਠਾ ਸਾਹਿਬ ਨੇ ਜ਼ਿਕਰ ਕੀਤਾ ਔਰ ਐਜ਼ ਏ ਪੋਲੀਟੀਕਲ ਪਾਰਟੀ ਸ਼੍ਰੋਮਣੀ ਅਕਾਲੀ ਦਲ ਦਾ ਇਤਿਹਾਸ ਹੈ ਕਿ ਜਿੱਥੇ ਵੀ ਲੋਕਾਂ ਨਾਲ ਜ਼ਿਆਦਤੀ ਦਾ ਇਹ ਮੌਕਾ ਅਸੀਂ ਪਰਿਵਾਰ ਦੇ ਨਾਲ ਖੜ੍ਹ ਕੇ ਹਰ ਲੈਵਲ ਦੇ ਉੱਤੇ ਕੀ ਹੋ ਸਕਦਾ ਉਹ ਕੱਲ੍ਹ ਕੋਰ ਕਮੇਟੀ ਕੱਲ੍ਹ ਸ਼ਾਮ ਦੀ ਮੀਟਿੰਗ ਦੇ ਵਿੱਚ ਫੈਸਲਾ ਕਰ ਕਰਦੇ ਤੁਸੀਂ ਮੈਂ ਇਨਫੋਰਮੇਸ਼ਨ ਬਹੁਤ ਦਿੱਤੀ ਆਈ ਹੋਪ ਤੁਹਾਡੇ ਮਨ 'ਚ ਕੋਈ ਕਨਫਿਊਜ਼ਨ ਹੈ ਤਾਂ ਮੇਰੇ ਤੋਂ ਕਲੈਰੀਫਿਕੇਸ਼ਨ ਲੈ ਲਓ ਜੇ ਇਹ ਕਿਉਂਕਿ ਇਹ ਮੇਨ ਸਟੇਟ ਐਕਟਰਸ ਨੇ ਸੁੱਖੀ ਜੱਗੂ ਦੀ ਜੋੜੀ ਇਹ ਨੈਕਸਿਸ ਬੱਬੂ ਸੁੱਖਾ ਰਾਜੂ ਪਿੰਡ ਜਿਹੜਾ ਅਗੇਨ ਸੁੱਖਾ ਰਾਜੂ ਪਿੰਡ ਇਸ ਹਲਕੇ ਦਾ ਇਹਨਾਂ ਦੇ ਸਪੋਰਟਰ ਨੇ ਬਲੋਕ ਸੰਮਤੀ ਮੈਂਬਰ ਕਾਂਗਰਸ ਉਹਦੇ ਭਤੀਜੇ ਅਤੇ ਜੱਗੂ ਭਗਵਾਨਪੁਰੀਆ ਅਤੇ ਮੰਨੂ ਭਗਵਾਨਪੁਰੀਆ ਇੱਕ ਸਾਰਾ ਇਹ ਨੈਕਸਿਸ ਹੈ ਜਿਹੜਾ 1000 ਕਰੋੜ ਦਾ ਲਗਭਗ ਕਬੱਡੀ ਦਾ ਐਕਸਟੋਰਸ਼ਨ ਦਾ ਡਰੱਗਸ ਦਾ ਜਿਹੜਾ ਧੰਦਾ ਚੱਲ ਰਿਹਾ ਉਹਦੇ ਮੇਨ ਇਹ ਪਲੇਅਰਸ ਨੇ ਇਹ ਪੁਲਿਸ ਵੀ ਕਹਿ ਰਹੀ ਹੈ ਕੰਟਰੈਕਟ ਕਿਲਿੰਗ ਉਹਦੇ 'ਚ ਵੀ ਇਹਨਾਂ ਦਾ ਰੋਲ ਹੈ ਔਰ ਹਰ ਸ਼ਹਿਰ 'ਚ ਨਾਮੀ ਬੰਦਿਆਂ ਕੋਲੋਂ ਐਕਸਟੋਰਸ਼ਨ ਕਰਨੀ ਔਰ ਅੱਧੇ ਤਾਂ ਤੁਹਾਨੂੰ ਦੱਸਦੇ ਹੀ ਨਹੀਂ ਡਰਦੇ ਮਾਰੇ ਕਿਉਂਕਿ ਉਹਨਾਂ ਨੂੰ ਹੈ ਕਿ ਬਚਾਊ ਕੌਣ ਜੇ ਜੇਲ੍ਹ 'ਚ ਬੈਠਾ ਬੰਦਾ ਐਡੀ ਸਲਤਨਤ ਚਲਾ ਰਿਹਾ ਦਾਊਦ ਇਬਰਾਹਿਮ ਵਾਂਗੂ ਅਤੇ ਫਿਰ ਕੌਣ ਬਚਾਊ ਇਹਨਾਂ ਤੋਂ ਅਤੇ ਅੱਧੇ ਤਾਂ ਸ਼ਿਕਾਇਤ ਕਰਤਾ ਹੀ ਨਹੀਂ ਆਉਂਦੇ ਸਾਹਮਣੇ ਯਾਰ ਐਡਾ ਮਤਲਬ ਦੱਸੋ ਮੈਂ ਤਾਂ ਉਹਨੂੰ ਕੰਡੈਮ ਹੀ ਕਰਦਾ ਮਗਰ ਇਹ ਜਿਨ੍ਹਾਂ ਨਾਲ ਮੁੱਦਾ ਅੱਜ ਬਹੁਤ ਪਚੀਦਾ ਅਤੇ ਸੀਰੀਅਸ ਹੈ ਕੱਲ੍ਹ ਤੈਨੂੰ ਨਾ ਫੋਨ ਆ ਜੇ ਪਊ ਪੁਲਿਸ ਨੇ ਨਹੀਂ ਸੁਣਨਾ ਇਸ ਲਈ ਗੱਲ ਨੂੰ ਥੋੜ੍ਹੀ ਗੰਭੀਰਤਾ ਨੂੰ ਸਮਝੋ ਔਰ ਇਹ ਜੇ ਕਈ ਡਾਕਟਰ ਅਤੇ ਕਈ ਸਧਾਰਨ ਬਿਜ਼ਨਸਮੈਨ ਹੈ ਜਿਹੜੇ ਬਾਹਰ ਤੁਰੇ ਫਿਰਦੇ ਆ ਕਈ ਸਿੰਗਰ ਜਿਨ੍ਹਾਂ ਨੂੰ ਫੋਨ ਆਉਂਦੇ ਤੁਹਾਨੂੰ ਡਰਦੇ ਨਹੀਂ ਦੱਸਦੇ ਕਿਉਂਕਿ ਉਹਨਾਂ ਨੂੰ ਭਰੋਸਾ ਹੀ ਨਹੀਂ ਰਹਿ ਗਿਆ ਕਿ ਅਸੀਂ ਜਾ ਕੇ ਦੱਸਾਂਗੇ ਕਿਹਨੂੰ ਜਿਹਨਾਂ ਬਚਾਉਣਾ ਉਹ ਤਾਂ ਆਪ ਰਲੇ ਇਹਨਾਂ ਨਾਲ ਇਸ਼ੂ ਵਾਇਰ ਇਜ਼ ਦਾ ਇਸ਼ੂ ਗੋਇੰਗ ਐਂਡ ਪੁਲਿਸ ਦੀ ਇਨਵੈਸਟੀਗੇਸ਼ਨ ਹੈ ਨੋਟ ਮਾਈਨ ਪੁਲਿਸ ਕਹਿ ਰਹੀ ਹੈ ਠੀਕ ਹੈ ਜੀ ਹੋਰ ਥੈਂਕ ਯੂ ਚੰਗੀ ਹੈਗੀ ਸੀ।